हमें अवगुण भरे एक गुण नाही अमृत छाड बिखे बिख खाई माया मोह परम पै भुले सुत दारा स्यों प्रीत लगाई एक उत्तम पंथ सुनियो गुर संगता तै मलंत जम त्रास मटाई एक अरदास पाठ कीरत की गुर रामदास राखो शरनाई गुर रामदास राखो शरनाई आपे कंडा तोलत राजी आपे तोलन हारा आपे देखे आपे बुझे आपे है बनजारा अंदला नीच जात परदेसी खिन आवे तिल जावे तां की संगत नानक रहंदा क्यों कर मूड़ा पावे क्यों कर मूड़ा पावे दाता याद दियर जा कर दे सोनी सोच कावदा वर दे पाके उगना उत्ते पर दे दे दीदार दातिया तन्ने वांग ला दे बेड़ा पार दातिया तू तन्ने वांग ला दे बेड़ा पार दातिया मन चो मैनू मार मका दे दाता अन कवि दी समझा दे बिखम नदी चो पार लंघा दे देके दात मालका गुण गाइए तेरे दिन रात मालका गुण गाइए तेरे दिन रात मालका जेवे वाली वाला चो कड़िया हमें पौर मार के छड़िया जेवे वाली वाला चो कड़िया हमें पौर मार के छड़िया तेरी जित दा डंका वज्जिया कुंटा चार दातिया तन्ने वांग ला दे बेड़ा पार दातिया
तू तने वांग ला दे बेड़ा पार दातिया। गावे गुण जो तैनू पौंदा गावे गुण जो तैनू पौंदा कीते कर्मां ते पछताउंदा रिदे ज्ञान दी जोत जगाउंदा रिदे ज्ञान दी जोत जगाउंदा बनके दास मालका गुण गाइए तेरे दिन रात मालका गुण गाइए तेरे दिन रात मालका। जिवें मेरे तन्ने ते कीती ओ तन्ने ते कीती पढ़ लो नाल उस जो बीती देख दर्शन पारी प्रीति पालिया प्यार दातिया तन्ने वांग ला दे बेड़ा। तन्ने वांग ला दे बेड़ा पार दातिया तू तन्ने वांग ला दे बेड़ा पार दातिया। तू प्रहलाद नगा के दसिया सारे जगत नू पाके पापियां थम दे उपर बठा के खादी मात मालका गुण गाइए तेरे दिन रात मालका गुण गाइए तेरे दिन रात मालका। ओ लंग गिरुत जवानी वाली ऐबा नाल परीति पाली लंग गिरुत जवानी वाली ऐबा नाल परीति पाली लंग गिरुत जवानी वाली ऐबा नाल परीति पाली सत संतोख तो झोली खाली आके ठार दातिया तन्ने वांग ला दे बेड़ा पार दातिया तू तन्ने वांग ला दे बेड़ा पार दातिया। गन का तरगी तुझे तिया के गन का तरगी तुझे तिया के तरगे सनक सनंदन गाके दरगा पुरिया चरनी लाके कर दे माफ मालका गुण गाइए तेरे दिन रात मालका गुण गाइए तेरे दिन रात मालका। वाली कुले आलम साहिब दो आलम चवर छतर तख्त दे मालक कदी ते सुभाए मान कलयुग दे उधार करता समुची या काया नाथ दे संद रैबर साहब श्री गुरु ग्रंथ साहिब पातशाह महाराज जिया दी छत्र छाया हेठ साहब दी हादरी नू मनदिया होया आओ गुरु कलगी वाले सत्ते पातशाह महाराज दी नारी नू बुलंद करिए और कुछ कहण दी आग्या दे उते आखो जी वाहिगुरु जी का खालसा वाहिगुरु जी की फतेह। अज दा प्रोग्राम पार दी मनी परमनी कंपनी बेस्ट रिकॉर्ड वालों रिकॉर्ड करके आप जिया दे कर कमलों विच पेट करन दा यतन कर रहे हां। आओ उस वेले दी कहानी है जद
ਬਾਬਾ ਜੇਠਾ ਜੀ ਨੇ ਉਸ ਲਾਹੌਰ ਦੀ ਤਰਤ ਦੇ ਉੱਪਰ ਭਾਈ ਠਾਕੁਰ ਹਰਦਾਸ ਦੇ ਘਰ ਅਵਤਾਰ ਲਿਆ ਹੈ। ਇਤਿਹਾਸ ਇਸ ਗੱਲ ਦੀ ਹਾਮੀ ਭਰਦਾ ਹੈ ਕਿ ਸਾਰਿਆਂ ਨੇ ਮਿਲਣਾ ਕਰਕੇ ਬਹੁਤ ਵੱਡੀ ਖੁਸ਼ੀ ਕੀਤੀ ਹੈ, ਪਰ ਕੁਦਰਤ ਦੀ ਇਹੋ ਜਿਹੀ ਕਰੋਪੀ ਵਰਤੀ ਕਿ ਜਦੋਂ ਬਾਬੇ ਜੇਠੇ ਦਾ ਅਵਤਾਰ ਹੋਇਆ ਹੈ ਖੁਸ਼ੀਆਂ ਅਤੇ ਖੇੜਿਆਂ ਦਾ ਮਾਹੌਲ ਸੀ। ਅੱਜ 2 ਸਾਲ ਗੁਜ਼ਰੇ ਨੇ ਅਤੇ 2 ਸਾਲ ਬਾਅਦ ਬਾਬੇ ਜੇਠੇ ਦੇ ਮਾਤਾ ਜੀ ਚੜ੍ਹਾਈ ਕਰ ਗਏ ਨੇ, ਆਪਣਾ ਸਮਾਂ ਆਪਣੀ ਚਾਲੇ ਚੱਲਿਆ, 3 ਸਾਲ ਹੋਰ ਗੁਜ਼ਰ ਗਏ, ਪੂਰੇ 5 ਸਾਲ ਹੋ ਗਏ ਅਤੇ ਸਿਰ ਤੋਂ ਬਾਪ ਦਾ ਸਾਇਆ ਵੀ ਉੱਠ ਗਿਆ। ਇਤਿਹਾਸ ਦਰਸਾਉਂਦਾ ਕਿ ਸਰੀਕਾਂ ਨੇ ਤਾਨੇ ਅਤੇ ਮਿਹਣੇ ਮਾਰਨੇ ਸ਼ੁਰੂ ਕਰ ਦਿੱਤੇ ਨੇ, ਗਲੀਆਂ ਦੇ ਕੱਖਾਂ ਵਾਂਗਰਾਂ ਇਹ ਬਾਬਾ ਜੇਠਾ ਰੁਲਦਾ ਰਿਹਾ ਹੈ। ਇੱਧਰੋਂ ਨਾਨੀ ਮਾਂ ਨੂੰ ਪਤਾ ਲੱਗਾ ਹੈ, ਨਗਰ ਬਾਸਰਕਿਆਂ ਤੋਂ ਚੱਲ ਕੇ ਨਾਨੀ ਮਾਂ ਉਹ ਆ ਕੇ ਆਪਣੇ ਬੱਚੇ ਨੂੰ ਆਪਣੇ ਪੁੱਤਰ ਨੂੰ ਛਾਤੀ ਦੇ ਨਾਲ ਲਾ ਕੇ ਸਮਝਾਉਂਦੀ ਹੈ ਕਿ ਆਖਿਆ ਬੱਚਿਆ ਮੈਂ ਤੇਰੇ ਨਾਲ ਹਾਂ, ਮੈਂ ਤੇਰਾ ਸਾਥ ਦੇਵਾਂਗੀ। ਉੱਥੇ ਉਬਾਲ ਕੇ ਘੁੰਗਣੀਆਂ ਇਹਦੀ ਸਿਰ ਦੇ ਉੱਪਰ ਟੋਕਰੀ ਰੱਖ ਕੇ ਇਹਨੂੰ ਵੇਚਣ ਵਾਸਤੇ ਭੇਜਿਆ ਕਰਦੀ ਹੈ। ਅੱਜ ਜਿੰਨੀਆਂ ਕੁ ਘੁੰਗਣੀਆਂ ਬਾਬਾ ਜੇਠਾ ਵੇਚ ਕੇ ਆਉਂਦਾ ਉਹਦੇ ਨਾਲ ਇਹਦੇ ਘਰ ਦਾ ਗੁਜ਼ਰਾਨ ਚੱਲਦਾ ਹੈ। ਪਰ ਕੁਝ ਸਮਾਂ ਬੀਤਿਆ ਅਤੇ ਆ ਕੇ ਬਾਬੇ ਜੇਠੇ ਨੇ ਆਖਿਆ ਮਾਂ, ਨਾਨੀ ਮਾਂ, ਮੇਰੇ ਮਾਪੇ ਮੈਨੂੰ ਕਿੱਧਰ ਛੱਡ ਕੇ ਤੁਰ ਗਏ ਨੇ, ਨਜ਼ਰੀ ਨਹੀਂ ਆਉਂਦੇ, ਉਹ ਵਾਪਸ ਪਰਤਣਗੇ ਕਿ ਨਹੀਂ ਪਰਤਣਗੇ? ਆਹ ਜਿਹੜੀਆਂ ਗਲੀਆਂ ਨੇ ਇਹਨਾਂ ਦਾ ਜਿਹੜਾ ਵਡੇਵਾ ਹੈ ਉਹ ਮੈਨੂੰ ਵੱਢ ਵੱਢ ਕੇ ਖਾ ਰਿਹਾ ਹੈ, ਆਪ ਦੀ ਕਿਰਪਾ ਕਰੋ ਮੈਨੂੰ ਤੁਸੀਂ ਛੱਡ ਕੇ ਨਾ ਜਾਇਆ ਜੇ। ਲਾਇਆ ਛਾਤੀ ਦੇ ਨਾਲ, ਲਾ ਕੇ ਛਾਤੀ ਦੇ ਨਾਲ ਉਹਦਾ ਇਕੱਲਾਪਣ ਦੂਰ ਕਰਨ ਲਈ ਆ ਗਈ ਹੈ ਨਗਰ ਬਾਸਰਕੇ। ਬਾਸਰਕਿਆਂ ਦੇ ਨਗਰ ਵਿੱਚ ਵੀ ਆ ਕੇ ਇਸੇ ਤਰ੍ਹਾਂ ਘੁੰਗਣੀਆਂ ਦਾ ਕੰਮ ਜਿਹੜਾ ਉਹ ਜਾਰੀ ਰੱਖਿਆ ਹੈ। ਇਤਿਹਾਸ ਦਰਸਾਉਂਦਾ ਹੈ ਕਿ ਇੱਧਰ ਯੌਰੀ ਦੀ ਨਜ਼ਰੀ ਪੈ ਗਿਆ ਇਹ ਹੀਰਾ। ਬਾਬਾ ਜੇਠਾ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਇਹਨਾਂ ਨੇ ਆ ਕੇ ਤੱਕਿਆ ਕਿ ਜਦੋਂ ਬਾਬਾ ਜੇਠਾ ਇਹਨਾਂ ਦੀਆਂ ਅੱਖਾਂ ਦੇ ਸਾਹਮਣੇ ਇਹ ਸੇਵਾ ਕਰਦਾ ਹੈ, ਘੁੰਗਣੀਆਂ ਵੇਚਦਾ ਹੈ, ਇਹਨਾਂ ਨੇ ਰਹਿਮਤ ਕੀਤੀ ਔਰ ਰਹਿਮਤ ਕਰਕੇ ਇਹ ਗੱਲ ਆਖੀ ਕਿ ਆਓ ਤੁਹਾਨੂੰ ਗੋਇੰਦਵਾਲ ਸਾਹਿਬ ਦੀ ਪਾਵਨ ਪਵਿੱਤਰ ਧਰਤੀ 'ਤੇ ਲੈ ਜਾਈਏ, ਉੱਥੇ ਜਾ ਕੇ ਤੁਹਾਡੀਆਂ ਘੁੰਗਣੀਆਂ ਜ਼ਰਾ ਜ਼ਿਆਦਾ ਵਿਕਣਗੀਆਂ। ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੇ ਰਹਿਮਤ ਕਰਕੇ ਬਾਬਾ ਜੇਠਾ ਜੀ ਨੂੰ ਅਤੇ ਉਹਦੀ ਨਾਨੀ ਨੂੰ ਦੋਵਾਂ ਨੂੰ ਸ੍ਰੀ ਗੋਇੰਦਵਾਲ ਸਾਹਿਬ ਦੀ ਪਾਵਨ ਪਵਿੱਤਰ ਧਰਤੀ 'ਤੇ ਲੈ ਗਏ ਨੇ। ਅੱਜ ਨਾਨੀ ਮਾਂ ਆਪਣੇ ਹੱਥਾਂ ਦੇ ਨਾਲ ਘੁੰਗਣੀਆਂ ਉਬਾਲ ਕੇ ਦਿੰਦੀ ਹੈ, ਇਹ ਵੇਚਦਾ ਹੈ, ਘੁੰਗਣੀਆਂ ਜ਼ਰਾ ਜ਼ਿਆਦਾ ਵਿਕਣ ਲੱਗੀਆਂ ਨੇ। ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੇ ਆਖਿਆ ਬੱਚਾ ਆ ਘੁੰਗਣੀਆਂ ਵੀ ਵੇਚ ਅਤੇ ਵੇਚ ਕੇ ਜਿਹੜੀਆਂ ਬਚਦੀਆਂ ਨੇ ਉਹ ਲਿਆਣ ਕੇ ਸਾਡੇ ਲੰਗਰ ਵਿੱਚ ਪਾਉਣੀਆਂ ਨੇ ਔਰ ਗੁਰੂ ਘਰ ਦੀ ਸ਼ਿੱਦਤ ਦੇ ਨਾਲ, ਸ਼ਾਨੋ ਸ਼ੌਕਤ ਦੇ ਨਾਲ, ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰਨੀ ਹੈ। ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੇ ਰਹਿਮਤ ਦੀ ਨਦਰ ਮਾਰ ਕੇ ਆਖਿਆ ਜੇਠਿਆ ਤੂੰ ਕਹਿੰਦਾ ਇਸ ਜੱਗ 'ਤੇ ਮੇਰਾ ਕੋਈ ਨਹੀਂ, ਅਸੀਂ ਤੇਰੇ ਹਾਂ ਅਤੇ ਤੂੰ ਸਾਡਾ ਹੈ, ਰਹਿਮਤਾਂ ਦਾ ਖਜ਼ਾਨਾ। ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਬਾਬਾ ਜੇਠਾ ਜੀ ਦੇ ਉੱਪਰ ਇਉਂ ਖੁੱਲਦੇ ਨੇ ਪਿਆਰ ਨਾਲ ਤੱਕੀ। ਪਹੁੰਚ ਗਿਆ ਜੇਠਾ ਜਦੋਂ ਪਿੰਡ ਨਾਨਕੇ, ਭਾਈਚਾਰਾ ਇਕੱਠਾ ਹੋਇਆ ਕਾਰਿਆਣ ਕੇ, ਭਾਈਚਾਰਾ ਇਕੱਠਾ ਹੋਇਆ ਕਾਰਿਆਣ ਕੇ। ਛਾਤੀ ਨਾਲ ਲਾ ਕੇ ਗੁਰਾਂ ਨੇ ਪਰੇਰਿਆ, ਤੀਜੇ ਗੁਰਾਂ ਜੇਠੇ ਉੱਤੇ ਕੀਤੀ ਮੇਰਿਆ, ਤੀਜੇ ਗੁਰਾਂ ਜੇਠੇ ਉੱਤੇ ਕੀਤੀ ਮੇਰਿਆ। ਉਹ ਪਹੁੰਚ ਗਿਆ ਜੇਠਾ ਜਦੋਂ ਪਿੰਡ ਨਾਨਕੇ, ਭਾਈਚਾਰਾ ਇਕੱਠਾ ਹੋਇਆ ਕਾਰਿਆਣ ਕੇ, ਭਾਈਚਾਰਾ ਇਕੱਠਾ ਹੋਇਆ ਕਾਰਿਆਣ ਕੇ। 7 ਗੁਰਾਂ ਲਾ ਕੇ ਛਾਤੀ ਨਾ ਪਰੇਰਿਆ, ਤੀਜੇ ਗੁਰਾਂ ਜੇਠੇ ਉੱਤੇ ਕੀਤੀ ਮੇਰਿਆ, ਤੀਜੇ ਗੁਰਾਂ ਜੇਠੇ ਉੱਤੇ ਕੀਤੀ ਮੇਰਿਆ। ਉਹ ਦੱਸ ਮੈਨੂੰ ਕਾਤੋਂ ਡੋਲਦਾ ਤੂੰ ਬੱਚਿਆ, ਅੱਜ ਤੋਂ ਤੂੰ ਸਾਡਾ ਇਹ ਬਚਨ ਸੱਚਿਆ, ਅੱਜ ਤੋਂ ਤੂੰ ਸਾਡਾ ਇਹ ਬਚਨ ਸੱਚਿਆ। ਉਹ ਲੱਗੇ ਸਾਨੂੰ ਅਸੀਂ ਘਰ ਜਾਈ ਤੇਰਿਆ, ਲੱਗੇ ਸਾਨੂੰ ਅਸੀਂ ਘਰ ਜਾਈ ਤੇਰਿਆ, ਲੱਗੇ ਸਾਨੂੰ ਉਹ ਲੱਗੇ ਸਾਨੂੰ ਅਸੀਂ ਕਰ ਜਾਈ ਤੇਰਿਆ, ਤੀਜੇ ਗੁਰਾਂ ਜੇਠੇ ਉੱਤੇ ਕੀਤੀ ਮੇਰਿਆ, ਤੀਜੇ ਗੁਰਾਂ ਜੇਠੇ ਉੱਤੇ ਕੀਤੀ ਮੇਰਿਆ। ਉਹ ਸਾਰਿਆਂ ਨੇ ਕੀਤਾ ਸੀ ਪਿਆਰ ਰੱਜ ਕੇ, ਹਾਂ ਪਿਆਰ ਰੱਜ ਕੇ, ਉਹ ਸਾਰਿਆਂ ਨੇ ਕੀਤਾ, ਸਾਰਿਆਂ ਨੇ ਕੀਤਾ ਸੀ ਪਿਆਰ ਰੱਜ ਕੇ,
ਜਾਈਏ ਤੇਰੇ ਉੱਤੋਂ ਹੀਰੇ ਆਇਓ ਸਦਕੇ, ਜਾਈਏ ਤੇਰੇ ਉੱਤੋਂ ਹੀਰੇ ਆਇਓ ਸਦਕੇ। ਲੋਕ ਹੋ ਗਏ ਇਕੱਠੇ ਉੱਥੇ ਘੇਰੇ ਘੇਰੇ ਆ, ਤੀਜੇ ਗੁਰਾਂ ਜੇਠੇ ਉੱਤੇ ਕੀਤੀ ਮੇਰਿਆ, ਤੀਜੇ ਗੁਰਾਂ ਜੇਠੇ ਉੱਤੇ ਕੀਤੀ ਮੇਰਿਆ। ਜਿਹਦੇ ਕੋਈ ਡਰਦਾ ਨਾ ਮੱਥੇ ਲੱਗਦਾ, ਜਿਹਦੇ ਕੋਈ ਡਰ ਦਾਨਾ ਮੱਥੇ ਲੱਗਦਾ, ਵਾਰਸ ਬਣੂਗਾ ਹੁਣ ਚੌਥੀ ਪੱਗ ਦਾ, ਵਾਰਸ ਬਣੂਗਾ ਹੁਣ ਚੌਥੀ ਪੱਗ ਦਾ। ਉਹ ਚੜਿਆ ਸੂਰਜ ਮਿਟ ਗਏ ਅੰਧੇਰਿਆ, ਤੀਜੇ ਗੁਰਾਂ ਜੇਠੇ ਉੱਤੇ ਕੀਤੀ ਮੇਰਿਆ, ਤੀਜੇ ਗੁਰਾਂ ਜੇਠੇ ਉੱਤੇ ਕੀਤੀ ਮੇਰਿਆ। ਓ ਹੋ ਗਏ ਜਵਾਨ ਨਾਨੀ ਕੋਲੇ ਭੜਕੇ, ਨਾਨੀ ਕੋਲੇ ਭੜਕੇ, ਓ ਹੋ ਗਏ ਜਵਾਨ ਨਾਨੀ ਕੋਲੇ ਪਾਲ ਕੇ, ਵੇਚਦੇ ਨੇ ਕੁੰਗਣੀਆਂ ਤਲ ਤਲ ਕੇ, ਵੇਚਦੇ ਨੇ ਕੁੰਗਣੀਆਂ ਤਲ ਤਲ ਕੇ। ਵੇਖਦੀਆਂ ਕਾਫੀ ਗਾਹਕ ਵੀ ਬਥੇਰਿਆ, ਵੇਖਦੀਆਂ ਕਾਫੀ ਗਾਹਕ ਵੀ ਬਥੇਰਿਆ, ਵੇਖਦੀਆਂ ਕਾਫੀ ਗਾਹਕ ਵੀ ਬਥੇਰਿਆ, ਤੀਜੇ ਗੁਰਾਂ ਜੇਠੇ ਉੱਤੇ ਕੀਤੀ ਮੇਰਿਆ, ਤੀਜੇ ਗੁਰਾਂ ਜੇਠੇ ਉੱਤੇ ਕੀਤੀ ਮੇਰਿਆ। ਓ ਗੋਇੰਦਵਾਲ ਸਾਹਿਬ ਨਿਤ ਸੇਵਾ ਕਰਦੇ, ਬਣ ਗਏ ਮੁਰੀਦ ਉਹ ਤਾਂ ਗੁਰੂ ਕਰਦੇ, ਬਣ ਗਏ ਮੁਰੀਦ ਉਹ ਤਾਂ ਗੁਰੂ ਕਰਦੇ। ਚੱਲਦੇ ਲੰਗਰ ਸ਼ਾਮ ਤੇ ਸਵੇਰਿਆ, ਤੀਜੇ ਗੁਰਾਂ ਜੇਠੇ ਉੱਤੇ ਕੀਤੀ ਮੇਰਿਆ, ਤੀਜੇ ਗੁਰਾਂ ਜੇਠੇ ਉੱਤੇ ਕੀਤੀ ਮੇਰਿਆ। ਓ ਮਨ ਵਿੱਚ ਸਾਰਿਆਂ ਦੇ ਜਾਣ ਵੜਦੇ, ਹਾਂਜੀ ਜਾਣ ਵੜਦੇ, ਓ ਮਨ ਵਿੱਚ ਸਾਰਿਆਂ ਦੇ ਜਾਣ ਵੜਦੇ, ਦਿੰਦੇ ਜਦੋਂ ਹੁੱਕਾ ਲੋਕੀ ਜਾਣ ਖੜਦੇ, ਦਿੰਦੇ ਜਦੋਂ ਹੁੱਕਾ ਲੋਕੀ ਜਾਣ ਖੜਦੇ। ਓ ਮਿੱਠੇ ਮਿੱਠੇ ਬੋਲ ਲੱਗਦੇ ਚੰਗੇਰਿਆ, ਤੀਜੇ ਗੁਰਾਂ ਜੇਠੇ ਉੱਤੇ ਕੀਤੀ ਮੇਰਿਆ, ਤੀਜੇ ਗੁਰਾਂ ਜੇਠੇ ਉੱਤੇ ਕੀਤੀ ਮੇਰਿਆ। ਮੈਲ ਤੀਜੇ ਪਾਤਸ਼ਾਹ ਦੇ ਆਨੇ ਤੱਕਿਆ, ਮੈਲ ਤੀਜੇ ਪਾਤ ਸ਼ਾਦਿਆਂ ਨੇ ਤੱਕਿਆ, ਮਨ ਵਿੱਚ ਕਰ ਲੈ ਵਿਚਾਰ ਪੱਕਿਆ, ਮਨ ਵਿੱਚ ਕਰ ਲੈ ਵਿਚਾਰ ਪੱਕਿਆ। ਹੁਣ ਪਟਵਾਰੀ ਪਾਨੀ ਨਾਲ ਫੇਰਿਆ, ਹੁਣ ਪਟਵਾਰੀ ਪਾਨੀ ਨਾਲ ਫੇਰਿਆ, ਹੁਣ ਪਟਵਾਰੀ ਓ ਹੁਣੇ ਪਟਵਾਰੀ ਪਾਨੀ ਨਾਲ ਫੇਰਿਆ, ਤੀਜੇ ਗੁਰਾਂ ਜੇਠੇ ਉੱਤੇ ਕੀਤੀ ਮੇਰਿਆ, ਤੀਜੇ ਗੁਰਾਂ ਜੇਠੇ ਉੱਤੇ ਕੀਤੀ ਮੇਰਿਆ। ਇਤਿਹਾਸ ਦਰਸਾਉਂਦਾ ਹੈ ਕਿ ਜਦ ਬਾਬਾ ਜੇਠਾ ਜੀ ਸ੍ਰੀ ਗੋਇੰਦਵਾਲ ਸਾਹਿਬ ਦੀ ਪਾਵਨ ਪਵਿੱਤਰ ਧਰਤੀ 'ਤੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਦਾ ਵਚਨ ਮੰਨ ਕੇ ਆਪਣੀ ਸੇਵ ਨੂੰ ਕਮਾਉਂਦੇ ਗਏ, ਸਮਾਂ ਆਪਣੀ ਚਾਲੇ ਚੱਲਦਾ ਗਿਆ, ਨਾਨੀ ਜੀ ਨੇ ਨਿੱਤ ਦੀ ਤਰ੍ਹਾਂ ਘੁੰਗਣੀਆਂ ਨੂੰ ਉਬਾਲ ਕੇ ਦੇ ਦੇਣਾ, ਔਰ ਉੱਧਰ ਬਾਬਾ ਜੇਠਾ ਜੀ ਨੇ ਵੇਚ ਕੇ ਆ ਜਾਣੀਆਂ ਹੋਕਾ ਦੇਣਾ। ਐਡੀ ਮਿੱਠੀ ਆਵਾਜ਼ ਸੀ, ਸਾਰਿਆਂ ਨੇ ਇਕੱਤਰਤਾਈ ਕਰਕੇ ਇਕੱਠ ਬਣਾ ਕੇ ਕੋਲ ਆਉਣਾ, ਘੁੰਗਣੀਆਂ ਵਿਕਣ ਲੱਗੀਆਂ ਨੇ ਜਿਹੜੀਆਂ ਬਚਣੀਆਂ, ਉਹ ਗੁਰੂ ਦੇ ਲੰਗਰ ਵਿੱਚ ਪਾ ਕੇ ਗੁਰੂ ਘਰ ਦੀਆਂ ਖੁਸ਼ੀਆਂ
ਪ੍ਰਾਪਤ ਕਰਨੀਆਂ। ਇਸ ਢੰਗ ਦੇ ਨਾਲ ਬਾਬਾ ਜੇਠਾ ਜੀ ਨੇ ਗੁਰੂ ਘਰ ਦੀ ਸੇਵਾ ਕੀਤੀ ਕਿ ਜਿਸ ਵਿੱਚ ਤੱਕਿਆ ਉਹਦੇ ਅੰਦਰ ਤੁਰ ਅੰਦਰ ਤੱਕ ਉਤਰਦੇ ਗਏ। ਇਤਿਹਾਸ ਇਸ ਗੱਲ ਦੀ ਹਾਮੀ ਭਰਦਾ ਹੈ ਕਿ ਬਾਬਾ ਜੇਠਾ ਜੀ ਨੇ ਇਹ ਨਹੀਂ ਤੱਕਿਆ ਲੰਗਰ ਵਰਤਾਉਂਦੇ ਸਮੇਂ ਮੇਰੇ ਵਸਤਰ ਜਿਹੜੇ ਨੇ ਉਹ ਲਿਬੜ ਰਹੇ ਨੇ, ਜਾਂ ਮੈਂ ਨਾਲੀਆਂ ਦੇ ਵਿੱਚੋਂ ਗਾਰ ਕੱਢ ਕੇ ਉਹਨਾਂ ਟੋਕਰਿਆਂ ਦੇ ਵਿੱਚ ਭਰ ਕੇ ਆਪਣੇ ਸਿਰ 'ਤੇ ਚੁੱਕ ਕੇ ਬਾਹਰ ਸੁੱਟ ਕੇ ਆਉਂਦਾ ਹਾਂ। ਆਪਣੀ ਇਸ ਇਮਾਨਦਾਰੀ ਦੇ ਨਾਲ, ਪੂਰੀ ਸ਼ਿੱਦਤ ਦੇ ਨਾਲ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਦੇ ਬਚਨ ਨੂੰ ਕਮਾਇਆ ਔਰ ਸੇਵਾ ਕੀਤੀ। ਸੇਵਾ ਕਰਕੇ ਜਦ ਵਾਪਸ ਪਰਤਣਾ, ਨਾਨੀ ਮਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਸਮਾਂ ਆਪਣੀ ਚਾਲੇ ਚੱਲਦਾ ਗਿਆ। ਅੱਜ ਬਾਬਾ ਜੇਠਾ ਜੀ ਜਵਾਨ ਹੋ ਗਏ ਨੇ। ਜਵਾਨ ਹੋਣ ਦੇ ਬਾਵਜੂਦ ਵੀ ਬਾਬਾ ਜੇਠਾ ਜੀ ਨੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਦਾ ਜਿਹੜਾ ਬਚਨ ਹੈ ਉਹਨੂੰ ਆਪਣੇ ਹਿਰਦੇ ਦੇ ਅੰਦਰ ਸਦਾ ਵਾਸਤੇ ਵਸਾਇਆ। ਕਹਿੰਦੇ ਇੱਧਰ ਜਵਾਨ ਹੋ ਗਏ ਨੇ, ਉੱਧਰੋਂ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਤੱਕਦੇ ਨੇ। ਉਹਨਾਂ ਵੇਖਿਆ ਕਿ ਆਹ ਬਾਬਾ ਜੇਠਾ ਇਹ ਸਾਡਾ ਹੈ, ਅਸੀਂ ਇਸ ਦੇ ਹਾਂ, ਇਹਨੇ ਸਾਡੇ ਬਚਨ ਨੂੰ ਕਮਾਇਆ। ਮਨ ਦੇ ਅੰਦਰ ਤਰ੍ਹਾਂ ਤਰ੍ਹਾਂ ਦੀਆਂ ਉਪੰਗਾਂ, ਉਹਨਾਂ ਦੀਆਂ ਤਰੰਗਾਂ ਜਿਹੜੀਆਂ ਉਪਜਦੀਆਂ ਨੇ। ਯਾਦ ਰੱਖੋ, ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੇ ਰਹਿਮਤਾਂ ਦਾ ਖਜ਼ਾਨਾ ਖੋਲ੍ਹ ਦਿੱਤਾ ਹੈ। ਇੱਕ ਦਿਨ ਸਮਾਂ ਐਸਾ ਆਇਆ ਕਿ ਮਾਂ ਮਨਸਾ ਦੇਵੀ ਆਈ ਹੈ ਦਰਬਾਰ ਦੇ ਅੰਦਰ। ਆ ਕੇ ਆਪਣੇ ਪਤੀ ਨੂੰ, ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੂੰ ਕਹਿਣ ਲੱਗੀ, ਸਵਾਮੀ ਦੇਵ, ਸਾਡੀ ਪੁੱਤਰੀ ਬੀਬੀ ਭਾਨੀ ਵਿਆਹੁਣ ਦੇ ਯੋਗ ਹੋ ਗਈ ਹੈ, ਉਹਦੇ ਵਾਸਤੇ ਵਰ ਨੂੰ ਲੱਭੋ। ਆਓ ਜ਼ਰਾ ਪਿਆਰ ਦੇ ਨਾਲ ਤੱਕੀਏ। ਭਰੇ ਦਰਬਾਰ ਦੇ ਅੰਦਰ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਦੇ ਕੋਲ ਆ ਕੇ ਬੀਬੀ ਭਾਨੀ ਵਾਸਤੇ ਮਾਤਾ ਮਨਸਾ ਦੇਵੀ ਨੇ ਅਰਜ਼ ਕੀਤੀ ਕਿ ਮੈਨੂੰ ਆਹ ਬੀਬੀ ਭਾਨੀ ਦੇ ਲਾਵਾਂ ਫੇਰੇ ਕਰਾਉਣੇ ਨੇ, ਇਹਦੇ ਵਾਸਤੇ ਚੰਗੇ ਵਰ ਦੀ ਲੋੜ ਹੈ। ਅਤੇ ਇਸ਼ਾਰਾ ਬਾਬਾ ਜੇਠਾ ਜੀ ਵੱਲ ਕਰਕੇ ਆਖਿਆ ਕਿ ਇਹਦੇ ਵਰਗਾ ਵਰ ਹੋਣਾ ਚਾਹੀਦਾ ਹੈ। ਪਿਆਰ ਦੇ ਨਾਲ ਤੱਕੋ, ਮਾਂ ਮਨਸਾ ਦੇਵੀ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੂੰ ਬੀਬੀ ਭਾਨੀ ਦੇ ਵਰ ਵਾਸਤੇ ਬਾਬੇ ਜੇਠੇ ਵੱਲ ਇਸ਼ਾਰਾ ਕਰਕੇ ਇਉਂ ਕਹਿੰਦੀ ਹੈ ਜੀ, ਪਿਆਰ ਨਾਲ ਤੱਕੀ। ਤੀਜੇ ਪਾਤਸ਼ਾਹ ਦੇ ਮਹਿਲਾਂ ਜਦੋਂ ਤੱਕਿਆ, ਜੇਠਾ ਜੀ ਚ ਗੁਣ ਭਰੇ ਨੱਖੋ ਨੱਖਿਆ। ਭਾਨੀ ਦਾ ਵਿਆਹ ਦੇਣਾ ਕਰ ਚਾਹੀਦਾ, ਇਹਦੇ ਜੈਸਾ ਭਾਨੀ ਲਈ ਕੋਈ ਵਾਰ ਚਾਹੀਦਾ। ਤੀਜੇ ਪਾਤਸ਼ਾਹ ਦੇ ਮਹਿਲਾਂ ਜਦੋਂ ਤੱਕਿਆ, ਜੇਠਾ ਜੀ ਚ ਗੁਣ ਭਰੇ ਨੱਖੋ ਨੱਖਿਆ। ਭਾਨੀ ਦਾ ਵਿਆਹ ਦੇਣਾ ਕਰ ਚਾਹੀਦਾ, ਇਹਦੇ ਜੈਸਾ ਭਾਨੀ ਲਈ ਕੋਈ ਵਾਰ ਚਾਹੀਦਾ। ਉਹ ਤੀਜੇ ਗੁਰਾਂ ਤਾਈ ਆਖ ਕੇ ਸੁਣਾਉਂਦੇ ਨੇ, ਕੱਲੇ ਕੱਲੇ ਗੁਣ ਜੇਠੇ ਦੇ ਗਣਾਉਂਦੇ ਨੇ। ਬਿਲਕੁਲ ਸੱਚਾ ਸੁੱਚਾ ਨਾਰ ਚਾਹੀਦਾ, ਇਹਦੇ ਜੈਸਾ ਭਾਨੀ ਲਈ ਕੋਈ ਵਾਰ ਚਾਹੀਦਾ। ਗੱਭਰੂ ਜਵਾਨ ਹੈ, ਲੱਗੇ ਮੈਨੂੰ ਭੋਲਾ ਪਾਲਾ ਇਨਸਾਨ ਹੈ। ਛੱਡੇ ਨਾ ਗੁਰੂ ਦਾ ਜਿਹੜਾ ਦਰ ਚਾਹੀਦਾ, ਛੱਡੇ ਨਾ ਗੁਰੂ ਦਾ ਜਿਹੜਾ ਦਰ ਚਾਹੀਦਾ, ਇਹਦੇ ਜੈਸਾ ਪਾਨੀ ਲਈ ਕੋਈ ਵਾਰ ਚਾਹੀਦਾ। ਉਹ ਚਿਹਰੇ ਉੱਤੇ ਇਹਦੇ ਵੱਖਰਾ ਹੀ ਨੂਰ ਹੈ, ਸਾਰੇ ਗੁਣਾਂ ਨਾਲ ਇਹ ਤਾਂ ਭਰਪੂਰ ਹੈ। ਸੋਨੇ ਵਾਂਗੂ ਪੂਰੀ ਤਰ੍ਹਾਂ ਖਾਰ ਚਾਹੀਦਾ, ਇਹਦੇ ਜੈਸਾ ਪਾਨੀ ਲਈ ਕੋਈ ਵਾਰ ਚਾਹੀਦਾ। ਮੈਂ ਸੇਵਾ ਕਰਦਾ ਸ਼ਰਦਾ ਨਾ ਦਿਨੋਂ ਦਿਨ ਜਾਂਦਾ ਪਾਰਦਾ। ਉਹ ਜਾਣਾ ਕਿੱਦਾਂ ਦੱਸੇ ਗੁਰੂ ਘਰ ਚਾਹੀਦਾ, ਜਾਣਾ ਕਿੱਦਾਂ ਦੱਸੇ ਗੁਰੂ ਘਰ ਚਾਹੀਦਾ, ਇਹਦੇ ਜੈਸਾ ਪਾਨੀ ਲਈ ਕੋਈ ਵਾਰ ਚਾਹੀਦਾ। ਜਿਹਦੇ ਵਿੱਚ ਇੰਨੇ ਹੁਣ ਗੁਣ ਪਾਤਸ਼ਾਹ, ਪਾਨੀ ਲਈ ਉਹ ਵਾਰ ਲੈਣਾ ਚੋਣ ਪਾਤਸ਼ਾਹ। ਹੋਣਾ ਤੁਹਾਡੀ ਰਹਿਮਤ ਦਾ ਵਾਰ ਚਾਹੀਦਾ, ਇਹ
ਜੈਸਾ ਪਾਨੀ ਲਈ ਕੋਈ ਵਾਰੀ ਚਾਹੀਦਾ। ਸਾਰੇ ਜੱਗ ਨਾਲੋਂ ਮੈਨੂੰ ਵੱਖ ਦਿਸਦਾ, ਚਿਰਾਂ ਦਾ ਧਿਆਨ ਰਹੀ ਮੈਂ ਰੱਖ ਏ ਸਦਾ। ਐਸਾ ਸਾਥੀ ਜੀਵਨ ਜੀ ਪਾਰ ਚਾਹੀਦਾ, ਇਹਦੇ ਜੈਸਾ ਪਾਨੀ ਲਈ ਕੋਈ ਵਾਰੀ ਚਾਹੀਦਾ। ਰਹਿੰਦਾ ਨਾਮ ਵਿੱਚ ਹਰ ਵੇਲੇ ਰੰਗਿਆ, ਗੋਲੀਏ ਦੇ ਸਾਰੇ ਮੈਨੂੰ ਲੱਗੇ ਚੰਗਿਆ। ਫਿਰ ਨਾਮ ਬਿਨਾ ਬੰਦਾ ਜਾਣਾ ਮਰ ਚਾਹੀਦਾ। ਹਾਂ, ਨਾਮ ਬਿਨਾ ਸਿੱਖ ਜਾਣਾ ਮਾਰ ਚਾਹੀਦਾ, ਇਹਦੇ ਜੈਸਾ ਪਾਨੀ ਲਈ ਕੋਈ ਵਾਰੀ ਚਾਹੀਦਾ। ਪਾਣੀ ਨਾਲ ਜੈਸੇ ਪਾਨੀ ਦਾ ਪ੍ਰੇਮ ਹੈ, ਉਹਦੇ ਵਾਂਗੂ ਇਸ ਦਾ ਵੀ ਨਿੱਤ ਨੇਮ ਹੈ। ਰੂਪ ਪਟਵਾਰੀ ਹੋਣਾ ਹਰ ਚਾਹੀਦਾ, ਇਹਦੇ ਜੈਸਾ ਪਾਨੀ ਲਈ ਕੋਈ ਵਾਰ ਚਾਹੀਦਾ। ਮਾਂ ਮਨਸਾ ਦੇਵੀ ਨੇ ਜਦ ਇਹ ਗੱਲ ਆਖੀ ਆਏ ਕਿ ਸਵਾਮੀ ਦੇਵ ਸਾਡੀ ਜਿਹੜੀ ਸਪੁੱਤਰੀ ਬੀਬੀ ਭਾਨੀ ਹੈ ਉਹ ਵਿਆਹੁਣ ਦੇ ਯੋਗ ਹੋ ਗਈ ਹੈ, ਪਰ ਵਰ ਜਿਹੜਾ ਹੈ ਉਹ ਬਾਬਾ ਜੇਠਾ ਜੀ ਵਰਗਾ ਹੋਣਾ ਚਾਹੀਦਾ ਹੈ। ਇਤਿਹਾਸ ਦਰਸਾਉਂਦਾ ਹੈ ਕਿ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੇ ਪਹਿਲਾਂ ਤਾਂ ਸਿੱਖਾਂ ਨੂੰ ਇਹ ਗੱਲ ਆਖੀ ਕਿ ਸਿੱਖੋ ਬੀਬੀ ਦੀ ਭਾਨੀ ਦੀ ਵਾਸਤੇ ਸਾਨੂੰ ਵਰ ਦੀ ਲੋੜ ਹੈ, ਪਰ ਯਾਦ ਰੱਖਿਓ ਵਰ ਜਿਹੜੀ ਸ਼ਰਤ ਮਾਤਾ ਮਨਸਾ ਦੇਵੀ ਨੇ ਰੱਖੀ ਸੀ ਬਾਬਾ ਜੇਠਾ ਜੀ ਵਰਗਾ ਹੋਣਾ ਚਾਹੀਦਾ ਹੈ। ਤੱਕਿਆ ਹੈ ਆਪਣੇ ਨੇਤਰ ਮੁੰਦੇ ਨੇ ਮੁੱਤ ਕੇ ਨਿੰਦਰ, ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੇ ਬਾਬਾ ਜੇਠਾ ਜੀ ਵੱਲ ਤੱਕਿਆ ਹੈ। ਜਦ ਤੱਕਦੇ ਨੇ ਤੇ ਸਹਿਜੀ ਆਵਾਜ਼ ਦਿੰਦੇ ਨੇ ਸਿੱਖਾਂ ਨੂੰ, ਸਿੱਖੋ ਵਾਪਸ ਪਰਤਾਓ। ਔਰ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੇ ਮਨਸਾ ਦੇਵੀ ਨੂੰ ਇਹ ਗੱਲ ਆਖੀ ਹੈ ਆਪਣੀ ਧਰਮ ਸਪਤਨੀ ਨੂੰ, ਕਹਿਣ ਲੱਗੇ ਜੱਗ ਦੇ ਵਿੱਚੋਂ ਲੱਭਣ ਜਾਈਏ ਤੇ ਬਾਬੇ ਜੇਠੇ ਦੀ ਵਰਗਾ ਹੋਰ ਕੋਈ ਨਹੀਂ, ਇਹ ਕੇਵਲ ਤੇ ਕੇਵਲ ਇਹਦੇ ਵਰਗਾ ਇਹੋ ਹੀ ਹੋ ਸਕਦਾ ਹੈ। ਪਿਆਰ ਦੇ ਨਾਲ ਤੱਕੀਏ ਮਾਂ ਮਨਸਾ ਦੇਵੀ ਨੂੰ, ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਬੀਬੀ ਭਾਨੀ ਦੇ ਵਰ ਵਾਸਤੇ ਇਹੋ ਕਹਿ ਰਹੇ ਨੇ ਕਿ ਜੇਠੇ ਵਰਗਾ ਹੋਰ ਕੋਈ ਜੱਗ ਤੇ ਨਹੀਂ ਆ, ਕੇਵਲ ਜੇਠਾ ਹੀ ਹੈ। ਸਾਡਾ ਵੱਡਾ ਵੀਰ ਭਾਈ ਗੁਰਜੀਤ ਸਿੰਘ ਜੀ ਪਟਵਾਰੀ ਪਿੰਡ ਬੁਰਜ ਦੇਵਾ ਸਿੰਘ ਦੀ ਕਲਮ ਨੇ ਇਉਂ ਕਲਮਬੰਦ ਕੀਤਾ ਜੀ, ਪਿਆਰ ਨਾਲ ਸੁਣੀ। ਖੁਸ਼ ਹੋ ਕੇ ਫਿਰ ਸਤਿਗੁਰ ਮੇਰੇ ਮੁਖੋਂ ਬਚਨੀ ਉਚਾਰ ਦਿੱਤੇ, ਆਜੋ ਦੱਸਾਂ ਜੋ ਜੋ ਇਸ ਨੂੰ ਗੁਣ ਮੇਰੇ ਕਰਤਾਰ ਦਿੱਤੇ। ਛਤਰ ਖਦਾ ਦਾ ਇਹਦੇ ਸਿਰ ਤੇ ਆਖਰੀ ਇੱਕ ਦਿਨ ਹੋਣਾ ਏ, ਇਹਦੇ ਵਰਗਾ ਇਹੋ ਜੱਗ ਤੇ ਨਾ ਹੋਇਆ ਨਾ ਹੋਣਾ ਏ। ਖੁਸ਼ ਹੋ ਕੇ ਫਿਰ ਸਤਿਗੁਰ ਮੇਰੇ ਮੁਖੋਂ ਬਚਨੀ ਉਚਾਰ ਦਿੱਤੇ, ਆਜੋ ਦੱਸਾਂ ਜੋ ਜੋ ਇਸ ਨੂੰ ਗੁਣ ਮੇਰੇ ਕਰਤਾਰ ਦਿੱਤੇ। ਛਤਰ ਖਦਾ ਦਾ ਇਹਦੇ ਸਿਰ ਤੇ ਆਖਰੀ ਇੱਕ ਦਿਨ ਹੋਣਾ ਏ, ਇਹਦੇ ਵਰਗਾ ਇਹੋ ਜੱਗ ਤੇ ਨਾ ਹੋਇਆ ਨਾ ਹੋਣਾ ਏ। ਦਾਰੇ ਦੇ ਤੇ ਰਿੱਧੀਆਂ ਸਿੱਧੀਆਂ ਹੱਥ ਬੰਨਿਆਂ ਖਲੋਣਗੀਆਂ, ਸ਼ਰਧਾ ਨਾਲ ਮੁਰਾਦਾਂ ਮੰਗੀਆਂ ਸਭ ਦੀਆਂ ਪੂਰੀਆਂ ਹੋਣਗੀਆਂ। ਜਨਮਾਂ ਦੇ ਮੈਲੇ ਮਨ ਨੂੰ ਇਸ ਬਾਣੀ ਸੰਗ ਧੋਣਾ ਏ, ਇਹਦੇ ਵਰਗਾ ਇਹੋ ਜੱਗ ਤੇ ਨਾ ਹੋਇਆ ਨਾ ਹੋਣਾ ਏ। ਓਏ ਆਉਣਗੇ ਲੋਕੀ ਦਰਸ਼ਨ ਕਰਨੇ, ਆਉਣਗੇ ਲੋਕੀ ਦਰਸ਼ਨ ਕਰਨੇ, ਜਦ ਜਦ ਵੀ ਹਰ ਮੰਦਰ ਦੇ ਲੱਖਾਂ ਲੋਕੀ ਛਕਦੇ ਰਹਿਣਗੇ, ਤੋਟਨ ਆਉ ਵਿੱਚ ਲੰਗਰ ਦੇ। ਜਿਹੜੀਏ ਮਾਲਾ ਦਾ ਮਣਕਾ, ਉਸੇ ਵਿੱਚ ਪਰੋਣਾ ਏ, ਇਹਦੇ ਵਰਗਾ ਇਹੋ ਜੱਗ ਤੇ ਨਾ ਹੋਇਆ ਨਾ ਹੋਣਾ ਏ। ਅੱਜ ਤੋਂ ਇਹ ਦਮਾਦੀਏ ਸਾਡਾ ਸੱਦੋ ਇਸ ਦੀ ਨਾਨੀ ਨੂੰ,
ਅੱਜ ਤੋਂ ਅਸੀਂ ਸੁਰਖਰੂ ਹੋਈਏ ਵਿਆਹ ਕੇ ਉਹਦੇ ਪਾਨੀ ਨੂੰ। ਜਲਦੀ ਲਿਆਓ ਕੋਈ ਸਿੱਖ ਬੁਲਾ ਕੇ ਨਾ ਬਹੁ ਦੇਰ ਲਗਾਉਣਾ ਏ, ਇਹਦੇ ਵਰਗਾ ਇਹੋ ਜੱਗ ਤੇ ਨਾ ਹੋਇਆ ਨਾ ਹੋਣਾ ਏ। ਇਹਦੇ ਤੇ ਦੇਵੀ ਦੇਵਤਿਆਂ ਆ ਕੇ ਛਤਰ ਚਲਾਉਣੇ ਨੇ, ਲੱਖਾਂ ਲੋਕੀ ਚਰਨੀ ਲਾਇਸ ਸੱਚਖੰਡ ਰਸਤੇ ਪਾਉਣੇ ਨੇ। ਜੋਤੀ ਦੀ ਅਕਾਲ ਪੁਰਖ ਦੀ ਜੋਤੀ ਵਿੱਚ ਸਮਾਉਣਾ ਏ, ਇਹਦੇ ਵਰਗਾ ਇਹੋ ਜੱਗ ਤੇ ਨਾ ਹੋਇਆ ਨਾ ਹੋਣਾ ਏ। ਨਾਮ ਲਊ ਜੋ ਇਸ ਦਾ ਉਸ ਦੇ ਜਮ ਵੀ ਆਊ ਨੇੜੇ ਨਾ, ਵਿੱਚ ਜੁਨਾ ਦੇ ਫਿਰ ਉਹ ਬੰਦਾ ਕਦੇ ਵੀ ਲਾਊ ਗੇੜੇ ਨਾ। ਜੂਨ 84 ਵਿੱਚ ਨੀ ਪੈਣਾ ਨਾ ਬੋਝ ਪਾਪਾਂ ਦਾ ਟੋਣਾ ਏ, ਇਹਦੇ ਵਰਗਾ ਇਹੋ ਜੱਗ ਤੇ ਨਾ ਹੋਇਆ ਨਾ ਹੋਣਾ ਏ। ਹੋ ਗਿਆ ਹੈ ਪ੍ਰਵਾਨ ਗੁਰੂ ਕਰ ਕੀਤੇ ਕਰਮ ਚੰਗੇਰੇ ਐ, ਜਾਣ ਕੇ ਕਸ਼ਟ ਨਵਾਰੇ ਉਹਦੇ ਦਰਸ਼ ਕਰੂ ਜੋ ਤੇਰੇ ਐ। ਦਰਸ਼ਨ ਕਰ ਪਟਵਾਰੀ ਜਾ ਕੇ, ਦਰਸ਼ਨ ਕਰ ਪਟਵਾਰੀ ਜਾ ਕੇ ਨਾ ਹੀ ਮੌਕਾ ਖੋਣਾ ਏ, ਇਹਦੇ ਵਰਗਾ ਇਹੋ ਜੱਗ ਤੇ ਨਾ ਹੋਇਆ ਨਾ ਹੋਣਾ ਏ। ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੇ ਮਾਂ ਮਨਸਾ ਦੇਵੀ ਨੂੰ ਇਹ ਗੱਲ ਆਖੀ ਹੈ ਕਿ ਆਹ ਵੇਖੋ ਜੇ ਬਾਬਾ ਜੇਠਾ ਜੀ ਦੀ ਤੁਸੀਂ ਗੱਲ ਕਰਦੇ ਹੋ, ਇਹਦੇ ਵਰਗਾ ਕੇਵਲ ਤੇ ਕੇਵਲ ਬਾਬਾ ਜੇਠਾ ਹੀ ਹੈ, ਨਾ ਹੋਰ ਕੋਈ ਪੈਦਾ ਹੋਇਆ ਹੈ ਤੇ ਨਾ ਅੱਜ ਤੋਂ ਬਾਅਦ ਹੋਵੇਗਾ। ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੇ ਰਹਿਮਤ ਦਾ ਖਜ਼ਾਨਾ ਖੋਲ ਦਿੱਤਾ ਹੈ, ਵਾਪਸ ਆਓ, ਸਿੱਖਾਂ ਨੂੰ ਆਵਾਜ਼ ਦਿੱਤੀ ਹੈ, ਵਾਪਸ ਪਰਤੇ ਨੇ ਤੇ ਆਖਿਆ ਜਾਓ ਇਹਦੀ ਨਾਨੀ ਮਾਂ ਨੂੰ ਬੁਲਾ ਕੇ ਲਿਆਂਦਾ ਜਾਵੇ, ਅਸੀਂ ਉਹਨਾਂ ਕੋਲੋਂ ਆਗਿਆ ਲੈਣਾ ਚਾਹੁੰਦੇ ਹਾਂ। ਸੁਨੇਹਾ ਭੇਜਿਆ ਗਿਆ ਤੇ ਨਾਨੀ ਮਾਂ ਨੂੰ ਬੁਲਾ ਕੇ ਲਿਆਂਦਾ ਗਿਆ, ਨਾਨੀ ਮਾਂ ਪਹੁੰਚੇ ਨੇ। ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਕਹਿਣ ਲੱਗੇ ਕਿ ਅਸੀਂ ਆਪਣੀ ਪੁੱਤਰੀ ਦਾ ਰਿਸ਼ਤਾ ਤੇਰੇ ਦੋਹਤੇ ਨੂੰ ਕਰਨਾ ਚਾਹੁੰਦੇ ਹਾਂ। ਇਤਿਹਾਸ ਦਰਸਾਉਂਦਾ ਹੈ ਕਿ ਨਾਨੀ ਮਾਂ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ, ਨਵੀਂ ਆ ਗਈ, ਗਲ 'ਚ ਪਾ ਕੇ ਪੱਲਾ। ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਦੇ ਅੱਗੇ ਸਿਰ ਝੁਕਾ ਕੇ ਕਹਿਣ ਲੱਗੇ ਨੇ ਦਾਤਿਆ ਇਸ ਤੋਂ ਵੱਡਾ ਪਾਰੋਪਕਾਰ ਇਸ ਗਰੀਬਣੀ ਦੇ ਹੋਰ ਕੀ ਹੋ ਸਕਦਾ ਹੈ, ਇਸ ਤੋਂ ਵੱਡੀ ਗੱਲ ਹੋਰ ਕਿਹੜੀ ਹੋ ਸਕਦੀ ਹੈ। ਆਗਿਆ ਲਈ ਹੈ, ਲੈ ਕੇ ਆ ਗਿਆ। ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੇ ਆਖਿਆ ਸਿੱਖੋ ਵਿਆਹ ਦੀ ਤਰੀਕ ਜਿਹੜੀ ਉਹ ਮੁਕਰਰ ਕਰ ਦਿੱਤੀ ਜਾਵੇ ਇਸ ਗੁਰੂ ਘਰ ਦੇ ਅੰਦਰ। ਬੀਬੀ ਭਾਨੀ ਦੇ ਲਾਵਾਂ ਫੇਰੇ ਬਾਬਾ ਜੇਠਾ ਜੀ ਦੇ ਨਾਲ ਹੋਣਗੇ, ਤੈਅ ਕਰ ਦਿੱਤੇ ਗਏ। ਅੱਜ ਅਜੋਕੇ ਸਮੇਂ ਦੇ ਅੰਦਰ ਜੋ ਹਾਲਾਤ ਨੇ ਉਹਨਾਂ ਹਾਲਾਤਾਂ ਨੂੰ ਜੇ ਦਰਸਾਈਏ, ਜੇ ਅੱਖਾਂ ਦੇ ਸਾਵੇਂ ਲਿਆਈਏ ਤੇ ਪਤਾ ਲੱਗਦਾ ਹੈ ਜਿਹੜਾ ਵੀ ਬਾਪ ਆਪਣੀ ਧੀ ਦਾ ਰਿਸ਼ਤਾ ਕਰਨਾ ਚਾਹੁੰਦਾ ਹੈ ਉਹ ਵੱਡੇ ਤੋਂ ਵੱਡਾ ਘਰ ਵੇਖਦਾ ਹੈ, ਵੱਡੇ ਤੋਂ ਵੱਡਾ ਖਾਨਦਾਨ ਵੇਖਦਾ ਹੈ ਔਰ ਅਮੀਰੀ ਵੇਖਦਾ ਹੈ। ਪਰ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੇ ਨਾ ਤੇ ਘਰ ਵੇਖਿਆ ਨਾ ਅਮੀਰੀ ਵੇਖੀ, ਕੇਵਲ ਤੇ ਕੇਵਲ ਧੰਨ ਬਾਬਾ ਜੇਠਾ ਜੀ ਦੀ ਕਮਾਈ ਵੱਲ ਤੱਕਿਆ ਔਰ ਤੱਕੇ ਇਹ ਨਹੀਂ ਤੱਕਿਆ ਕਿ ਇਹ ਮਾਂ ਮਿੱਟਰ ਹੈ, ਇਹ ਯਤੀਮ ਹੈ, ਇਹਦੇ ਸਿਰ 'ਤੇ ਕੋਈ ਨਹੀਂ ਨਾਨੀ ਮਾਂ ਤੋਂ ਸਿਵਾਏ। ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਆਪਣੀ ਸਪੁੱਤਰੀ ਬੀਬੀ ਭਾਨੀ ਦਾ ਰਿਸ਼ਤਾ ਬਾਬਾ ਜੇਠਾ ਜੀ ਦੇ ਨਾਲ ਤੈਅ ਕਰ ਦਿੱਤਾ ਹੈ। ਸਾਰੀਆਂ ਸੰਗਤਾਂ ਨੂੰ ਸੁਨੇਹੇ ਭੇਜੇ ਗਏ ਕਿ ਤੁਸਾਂ ਨੇ ਆ ਕੇ ਗੁਰੂ ਘਰ ਇਹਨਾਂ ਦੇ ਵਿਆਹ ਦੇ ਅੰਦਰ ਇਸ ਖੁਸ਼ੀ ਦੇ ਅੰਦਰ ਸ਼ਾਮਿਲ ਹੋਣਾ ਹੈ। ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੇ ਬਹੁਤ ਵੱਡੀ ਸਿੱਖਿਆ ਇਸ ਸਮਾਜ ਨੂੰ ਦਿੱਤੀ ਹੈ ਕਿ ਆਚਰਣ ਉੱਚਾ ਹੋਣਾ ਚਾਹੀਦਾ ਹੈ। ਪਰ ਦੁਨਿਆਵੀ ਲੋਕਾਂ ਦੀ ਜਿਹੜੀ ਸੋਚ ਹੈ ਕਿ ਉਹ ਅੱਜ ਦੇ ਸਮੇਂ ਦੇ ਅੰਦਰ ਆ ਵੱਡੀਆਂ ਵੱਡੀਆਂ ਪੈਲਸਾਂ ਕਰਕੇ ਵੱਡੇ ਵੱਡੇ ਖਰਚ ਕਰਕੇ ਪੋਹ ਦਾ ਮਹੀਨਾ ਨਹੀਂ ਦੇਖਦੇ ਕਿ ਪੋਹ ਦੇ ਮਹੀਨੇ ਅੰਦਰ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਆਪਣੇ ਸਾਰੇ ਹੀ ਸਰਬੰਸ ਨੂੰ ਵਰ ਦਿੱਤਾ ਹੈ, ਇਹ ਸ਼ਹੀਦੀਆਂ ਭਰਿਆ ਹੈ ਅਤੇ ਪੋਹ ਦੇ ਮਹੀਨੇ ਦੇ ਅੰਦਰ ਹੀ ਬਹੁਤ ਵੱਡਾ ਖਰਚ ਕਰਕੇ ਵੱਡੀਆਂ ਪੈਲਸਾਂ ਕਰਕੇ ਅਸੀਂ ਖੁਸ਼ੀਆਂ ਮਨਾਉਂਦੇ ਹਾਂ, ਧੂਮ ਧੜੱਕੇ ਲਾਉਂਦੇ ਹਾਂ। ਮੇਰੀ ਦਰਖਾਸਤ ਹੈ, ਮੇਰੀ ਬੇਨਤੀ ਹੈ ਕਿ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੇ ਜੋ ਸਾਨੂੰ ਸੁਨੇਹਾ ਦਿੱਤਾ ਹੈ ਉਹ ਭਲਿਓ, ਵੱਡੇ ਵੱਡੇ ਖਰਚ ਨਾ ਕਰੋ, ਵੱਡੀਆਂ ਵੱਡੀਆਂ ਪੈਲਸਾਂ ਕਰਕੇ ਆਪਣੇ ਸਿਰ 'ਤੇ ਕਰਜ਼ਾ ਨਾ ਚੜਾਓ ਅਤੇ ਕਰਜ਼ੇ ਦੇ ਭਾਰ ਥੱਲੇ ਦੱਬ ਕੇ ਮੁੜ ਕੇ ਆਪ
ਆਪਣੇ ਗਲਾਂ ਦੇ ਅੰਦਰ ਫਾਂਸੀ ਦੇ ਰੱਸੇ ਨਾ ਪਾਓ, ਭਾਵ ਕਿ ਫਾਹ ਨਾ ਲਓ, ਆਤਮ ਹੱਤਿਆ ਨਾ ਕਰੋ। ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੇ ਜੋ ਸਾਨੂੰ ਸਿੱਖਿਆ ਦਿੱਤੀ ਹੈ ਉਸ ਦੇ ਉੱਪਰ ਚੱਲੋ, ਇਹ ਬੇਨਤੀ ਹੈ, ਇਸ ਬੇਨਤੀ ਨੂੰ ਪ੍ਰਵਾਨ ਕਰਨਾ। ਇਹ ਯਾਦ ਰੱਖੋ, ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੇ ਸਿੱਖਾਂ ਨੂੰ ਸੁਨੇਹੇ ਭੇਜ ਦਿੱਤੇ ਗਏ ਬੜੇ ਸਰਲ ਅਤੇ ਸਾਦੇ ਢੰਗ ਦੇ ਨਾਲ। ਬੀਬੀ ਭਾਨੀ ਜੀ ਦਾ ਔਰ ਬਾਬਾ ਜੇਠਾ ਜੀ ਦਾ ਵਿਆਹ ਜਿਹੜਾ ਹੈ, ਵਿਆਹ ਪੁਰਬ ਹੈ, ਉਹਨੂੰ ਰਚਾਉਣਾ ਹੈ। ਸਾਰੀਆਂ ਸੰਗਤਾਂ ਇਕੱਤਰ ਹੋਈਆਂ ਨੇ, ਆਪਣੀ ਤਰੀਕ ਦੇ ਉੱਪਰ ਉਸ ਗੁਰੂ ਘਰ ਦੇ ਅੰਦਰ ਆਈਆਂ ਨੇ। ਪਿਆਰ ਦੇ ਨਾਲ ਤੱਕੋ, ਬੜੇ ਸਤਿਕਾਰ ਦੇ ਨਾਲ, ਬੜੇ ਅਦਬ ਦੇ ਨਾਲ ਸੰਗਤਾਂ ਨੇ ਪ੍ਰਸ਼ਾਦਾ ਪਾਣੀ ਲੰਗਰ ਦੇ ਵਿੱਚ ਪਿਆਰ ਨਾਲ ਬੈਠ ਕੇ ਛਕਿਆ ਹੈ। ਔਰ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਆਪਣੀ ਲਾਇਕ ਸਪੁੱਤਰੀ ਬੀਬੀ ਭਾਨੀ ਦਾ ਆਨੰਦ ਕਾਰਜ ਬਾਬਾ ਜੇਠਾ ਜੀ ਦੇ ਨਾਲ ਐਂ ਕੀਤਾ। ਆਓ ਜਰਾ ਪਿਆਰ ਦੇ ਨਾਲ ਤੱਕੀਏ ਜੀ, ਕੀ ਕਹਿ ਰਹੇ ਨੇ। ਭਾਗਾਂ ਨਾਲ ਦਿਨ ਸ਼ਗਨਾਂ ਦਾ ਆਇਆ ਏ, ਨਾ ਦਾ ਆਇਆ ਏ, ਸਤਿਗੁਰਾਂ ਕਾ ਜਪਾਨੀ ਦਾ ਰਚਾਇਆ ਏ, ਸਤਿਗੁਰਾਂ ਕਾ ਜਪਾਨੀ ਦਾ ਰਚਾਇਆ ਹੈ। ਬੇਟਾ ਜੇ ਕੋਈ ਕਰ ਨਾ ਸਵਾਲ, ਕਰ ਨਾ ਸਵਾਲ, ਜੇਠਾ ਜੀ ਦੇ ਫੇਰੇ ਹੋ ਗਏ ਬੀਬੀ ਭਾਨੀ ਨਾਲ, ਜੇਠਾ ਜੀ ਦੇ ਫੇਰੇ ਹੋ ਗਏ ਬੀਬੀ ਭਾਨੀ ਨਾਲ। ਭਾਗਾਂ ਨਾਲ ਦਿਨ ਸ਼ਗਨਾਂ ਦਾ ਆਇਆ ਏ, ਨਾ ਦਾ ਆਇਆ ਏ, ਸਤਿਗੁਰਾਂ ਕਾ ਜਪਾਨੀ ਦਾ ਰਚਾਇਆ ਏ, ਸਤਿਗੁਰਾਂ ਕਾ ਜਪਾਨੀ ਦਾ ਰਚਾਇਆ ਹੈ। ਬੇਟਾ ਜੇ ਕੋਈ ਕਰ ਨਾ ਸਵਾਲ, ਹਾਂ ਕਰ ਨਾ ਸਵਾਲ, ਜੇਠਾ ਜੀ ਦੇ ਫੇਰੇ ਹੋ ਗਏ ਬੀਬੀ ਭਾਨੀ ਨਾਲ, ਜੇਠਾ ਜੀ ਦੇ ਫੇਰੇ ਹੋ ਗਏ ਬੀਬੀ ਭਾਨੀ ਨਾਲ। ਚਾਵਾਂ ਨਾਲ ਨਾਨੀ ਜੀ ਨੇ ਤਿਆਰ ਕਰੇ ਆ, ਚਾਵਾਂ ਨਾਲ ਨਾਨੀ ਜੀ ਨੇ ਤਿਆਰ ਕਰੇ ਆ, ਮਾਪੇ ਯਾਦ ਕਰ ਜੇਠੇ ਹੌਕਾ ਭਰਿਆ, ਮਾਪੇ ਯਾਦ ਕਰ ਜੇਠੇ ਹੌਕਾ ਭਰਿਆ। ਤੁਰ ਗਏ ਕਦੋਂ ਦੇ ਬੀਤ ਗਏ ਨੇ ਕਈ ਸਾਲ, ਤੁਰ ਗਏ ਕਦੋਂ ਦੇ, ਤੁਰ ਗਏ ਕਦੋਂ ਦੇ ਬੀਤ ਗਏ ਨੇ ਕਈ ਸਾਲ, ਜੇਠਾ ਜੀ ਦੇ ਫੇਰੇ ਹੋ ਗਏ ਬੀਬੀ ਭਾਨੀ ਨਾਲ, ਜੇਠਾ ਜੀ ਦੇ ਫੇਰੇ ਹੋ ਗਏ ਬੀਬੀ ਭਾਨੀ ਨਾਲ। ਉਹ ਵੇਖੇ ਜਦੋਂ ਹੰਝੂ ਅੱਖਾਂ ਵਿੱਚ ਦੋਤੇ ਦੇ, ਕੋਲੇ ਆ ਗਈ ਨਾਨੀ ਜੇਠਾ ਜੀ ਖਲੋਤੇ ਦੇ, ਵੇਖੇ ਜਦੋਂ ਹੰਝੂ ਅੱਖਾਂ ਵਿੱਚ ਦੋਤੇ ਦੇ, ਕੋਲੇ ਆ ਗਈ ਨਾਨੀ ਜੇਠਾ ਜੀ ਖਲੋਤੇ ਦੇ, ਕੋਲੇ ਆ ਗਈ ਨਾਨੀ ਜੇਠਾ ਜੀ ਖਲੋਤੇ ਦੇ। ਕਹਿੰਦੀ ਹੁਣ ਬੇਟਾ ਲਈਏ ਵਕਤ ਸੰਭਾਲ, ਵਕਤ ਸੰਭਾਲ, ਜੇਠਾ ਜੀ ਦੇ ਫੇਰੇ ਹੋ ਗਏ ਬੀਬੀ ਭਾਨੀ ਨਾਲ, ਜੇਠਾ ਜੀ ਦੇ ਫੇਰੇ ਹੋ ਗਏ ਬੀਬੀ ਭਾਨੀ ਨਾਲ। ਪਹੁੰਚੀ ਜਦੋਂ ਜੰਜ ਜੁੜੀਆਂ ਨੇ ਸੰਗਤਾਂ, ਪਹੁੰਚੀ ਜਦੋਂ ਜੰਜ ਜੁੜੀਆਂ ਨੇ ਸੰਗਤਾਂ, ਖਾਣ ਪਰ ਸ਼ਾਦਾ ਲਾਈਆਂ ਸੀ ਪੰਗਤਾਂ, ਖਾਣ ਪਰ ਸ਼ਾਦਾ ਲਾਈਆਂ ਸੀ ਪੰਗਤਾਂ। ਰੱਖੇ ਸਭ ਅੱਗੇ ਚਮਚੇ ਤੇ ਥਾਲ, ਚਮਚੇ ਤੇ ਥਾਲ, ਜੇਠਾ ਜੀ ਦੇ ਫੇਰੇ ਹੋ ਗਏ ਬੀਬੀ ਭਾਨੀ ਨਾਲ, ਜੇਠਾ ਜੀ ਦੇ ਫੇਰੇ ਹੋ ਗਏ ਬੀਬੀ ਭਾਨੀ ਨਾਲ। ਉਹ ਨਾਲ ਸਤਿਕਾਰ ਦੇ ਲੰਗਰ ਛਕਿਆ, ਨਾਲ ਸਤਿਕਾਰ ਦੇ ਹੋ, ਨਾਲ ਸਤਿਕਾਰ ਦੇ ਹੋ, ਨਾਲ ਸਤਿਕਾਰ ਦੇ ਲੰਗਰ ਛਕਿਆ, ਜਿਹੜਾ ਮਰਿਆਦਾ ਦੇਸੀ ਵਿੱਚ ਪੱਕਿਆ, ਜਿਹੜਾ ਮਰਿਆਦਾ ਦੇਸੀ ਵਿੱਚ ਪੱਕਿਆ। ਕਰਦੇ ਨੇ ਸੇਵਾ ਜਾਨੀਆਂ ਦੀ ਪਾਲ ਪਾਲ, ਜਾਨੀਆਂ ਦੀ ਪਾਲ ਪਾਲ, ਜੇਠਾ ਜੀ ਦੇ ਫੇਰੇ ਹੋ ਗਏ ਬੀਬੀ ਭਾਨੀ ਨਾਲ, ਜੇਠਾ ਜੀ ਦੇ ਫੇਰੇ ਹੋ ਗਏ ਬੀਬੀ ਭਾਨੀ ਨਾਲ। ਕਰ ਰਹੀਆਂ ਬਾਣੀ ਦਾ ਸੀ ਜਾਪ ਸੰਗਤਾਂ, ਕਰ ਰਹੀਆਂ ਬਾਣੀ ਦਾ ਸੀ ਜਾਪ ਸੰਗਤਾਂ, ਸਾਰਾ ਪਰ ਬੰਦ ਕੀਤਾ ਆਪ ਸੰਗਤਾਂ, ਸਾਰਾ ਪਰ ਬੰਦ ਕੀਤਾ ਆਪ ਸੰਗਤਾਂ। ਸੰਗਤਾਂ ਨੂੰ ਕਰ ਰਹੇ ਗੁਰੂ ਜੀ ਨਿਹਾਲ, ਗੁਰੂ ਜੀ ਨਿਹਾਲ,
ਜੇਠਾ ਜੀ ਦੇ ਫੇਰੇ ਹੋ ਗਏ ਬੀਬੀ ਪਾਨੀ ਨਾਲ, ਜੇਠਾ ਜੀ ਦੇ ਫੇਰੇ ਹੋ ਗਏ ਬੀਬੀ ਪਾਨੀ ਨਾਲ। ਉਹ ਕੀਤੀ ਮਰਿਆਦਾ ਜਿਹੜਾ ਪਿਤਾ ਕਰਦਾ, ਕੀਤੀ ਮਰਿਆਦਾ ਜਿਹੜਾ ਪਿਤਾ ਕਰਦਾ, ਪਾਨੀ ਨੂੰ ਫੜਾਇਆ ਪੱਲਾ ਜੇਠੇ ਵਰਦਾ, ਪਾਨੀ ਨੂੰ ਫੜਾਇਆ ਪੱਲਾ ਜੇਠੇ ਵਰਦਾ। ਵਰ ਸੋਹਣਾ ਲੱਭਾ ਕੀਤੀ ਗੁਰਾਂ ਨੇ ਕਮਾਲ, ਗੁਰਾਂ ਨੇ ਕਮਾਲ, ਜੇਠਾ ਜੀ ਦੇ ਫੇਰੇ ਹੋ ਗਏ ਬੀਬੀ ਪਾਨੀ ਨਾਲ, ਜੇਠਾ ਜੀ ਦੇ ਫੇਰੇ ਹੋ ਗਏ ਬੀਬੀ ਪਾਨੀ ਨਾਲ। ਲਿਖਿਆ ਸੰਜੋਗ ਧਰੋਂ ਕਰ ਧਾਰਨੇ, ਲਿਖਿਆ ਸੰਜੋਗ ਧਰੋਂ ਕਰ ਧਾਰਨੇ, ਕਰ ਰਹੀਆਂ ਸਭ ਸੰਗਤਾਂ ਪਿਆਰ ਨੇ, ਕਰ ਰਹੀਆਂ ਸਭ ਸੰਗਤਾਂ ਪਿਆਰ ਨੇ। ਉਹ ਹੁਣ ਪਟਵਾਰੀ ਗੁਰੂ ਸਾਡੇ ਦੇ ਦਿਆ, ਹੁਣ ਪਟਵਾਰੀ ਗੁਰੂ ਸਾਡੇ ਤੇ ਦਿਆਲ, ਜੇਠਾ ਜੀ ਦੇ ਫੇਰੇ ਹੋ ਗਏ ਬੀਬੀ ਪਾਨੀ ਨਾਲ, ਜੇਠਾ ਜੀ ਦੇ ਫੇਰੇ ਹੋ ਗਏ ਬੀਬੀ ਪਾਨੀ ਨਾਲ। ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੇ ਪੂਰਨ ਗੁਰਮਤ ਮਰਿਆਦਾ ਦੇ ਨਾਲ ਬਾਬਾ ਜੇਠਾ ਜੀ ਦੇ ਨਾਲ ਤਨ ਆਪਣੀ ਸਪੁੱਤਰੀ ਬੀਬੀ ਪਾਨੀ ਦੀ ਜਿਹੜੀ ਲਾਵਾਂ ਫੇਰੇ ਹੈ ਉਹ ਬਾਬਾ ਜੇਠਾ ਜੀ ਦੇ ਨਾਲ ਕਰ ਦਿੱਤੇ ਨੇ। ਮੇਰੀ ਬੇਨਤੀ ਹੈ, ਮੇਰੀ ਦਰਖਾਸਤ ਹੈ ਕਿ ਆਪ ਵੱਡੇ ਖਰਚ ਕਰਨ ਤੋਂ ਬਚ ਕੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੇ ਜੋ ਸਾਨੂੰ ਸਿੱਖਿਆ ਦਿੱਤੀ ਹੈ ਉਸ ਸਿੱਖਿਆ ਦੇ ਉੱਪਰ ਚੱਲਣ ਦਾ ਯਤਨ ਕਰੋ। ਇਹ ਸੀ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਆਪਣੀ ਲਾਇਕ ਸਪੁੱਤਰੀ ਬੀਬੀ ਪਾਨੀ ਦਾ ਆਨੰਦ ਕਾਰਜ ਬਾਬਾ ਜੇਠਾ ਜੀ ਦੇ ਨਾਲ ਕੀਤਾ। ਦੂਸਰਾ ਜਿਹੜਾ ਪ੍ਰਸੰਗ ਹੈ ਦੂਸਰੇ ਭਾਗ ਦੇ ਅੰਦਰ ਜਲਦੀ ਆਪ ਜੀਆਂ ਦੀ ਖਿਦਮਤ ਦੇ ਅੰਦਰ ਲਿਆਉਣ ਦਾ ਯਤਨ ਕਰਾਂਗੇ। ਗੁਰਤਾ ਗੱਦੀ ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਇੰਨੇ ਕੁਝ ਕਹਿੰਦੇ ਹੋਏ ਖਿਮਾ ਦੇ ਜਾਚਕ ਹੈ, ਭੁੱਲਾਂ ਚੁੱਕਾਂ ਦੀ ਖਿਮਾ। ਦਾਸ ਚਾਨਣ ਸਿੰਘ ਬੀ ਏ ਪਿੰਡ ਸੂਰਵਿੰਡ ਤਰਨ ਤਾਰਨ ਪੰਜਾਬ, ਪੰਜਾਬ ਦੀ ਕੋਇਲ ਭਾਈ ਹੀਰਾ ਸਿੰਘ ਪੰਨੂ ਮੁਗਲ ਚੱਕ, ਆਵਾਦੇ ਪੰਜਾਬ ਭਾਈ ਜਤਿੰਦਰਜੀਤ ਸਿੰਘ ਜੀ ਪੰਛੀ ਢੱਡੇ, ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਆਸੀਸ ਦਿਓ, ਲਵਾਓ ਹਾਜ਼ਰੀ ਤੇ ਗੱਜ ਕੇ ਆਖੋ।